अस्सलाम वालेकुम, वेलकम टू माय यूट्यूब फैमिली। आज असा बगराम सी गोश्त बनाने ना था। गोश्त असा आंदे आ 1 किलो लैमना गोश्त असा इस्तेमाल कर सा। त्रै थूमे ने बूटे, त्रै प्याजे ने, 1 टमाटर, 2 बुलेट मर्चा, त्रै फ्रेश मर्चा इस्तेमाल कर सा। तो हूँ सब ना पहले असा जरा गोश्त वाश कर सा। सब ना पहले असा ये बटर कट्टी के रखे, ये बड़ा पीस असा यूज कर सा। नाल ही असा तेल इस्तेमाल कर सा, कुकिंग ऑयल इस्तेमाल कर सकते। नाल प्याज थूम मर्चा अस कट्ठी के रखी हैं, थकी सकने हंडी रखी भी है, हंडी भी पाई छोड़ी हैं। तो हूँ अस पहले प्याज गालसा, बटर अस मेल्ट होने लगे है, तो नाल ही अस कुकिंग ऑयल ऐड कर रहे, थकी सकने कुकिंग ऑयल अस हंडी ऐड करी छोड़े वे। प्याज असर गलन होने लगे है, तो नाल ही हूँ अस नमक इस्तेमाल कर सा। नमक पाने हांडी बिच एक चम्मच, एक चम्मच अस नमक पाई छोड़े हांडी बिच। इस बाद अस मिक्स कर लगे हैं। ढकना असा दई छोड़ा वे, प्याज गला वे, तो इतनी देर अस गोश्त अपना साफ कर सकते। इस बाद वाश कर सकते प्याज अस गलन होने लगे है, तो नाल ही अस थोड़ा सारा पानी ऐड करी छोड़ सा। तो इतनी देर च प्याज गली जासी, तो अस अपना गोश्त साफ कर लगे पे। तो इस बाद इसी वाश भी कर सकते, फिर तुम नैक्सट स्टैप दसा। हूँ अस गोश्त तकी सकने, निके पीस ही कट्टी के तैयार करी छोड़े, तो हूँ अस इसी वाश करने। अस गोश्त प्रॉपर गर्म पानी वाश किया, इस तू बाद हूँ अस इसी नमक पासा। पानी अस बाया वे गर्म गोश्त बिच, तो नमक पाई के तकरीबन अद्धा घंटा अस इसी पानिया बिच रेंदे सा। तो इस तू बाद नैक्सट अस स्टेप दसा तुसें। अद्धा घंटा गोश्त नमक पाई के रखने की वजह यह है कि इसने अंदर जितना खून है वह निकली जाए। तो इस पर इस बाद अस एंड पर जरा इसी ठंडे पानी ने वाश कर सा, जिले अद्धा घंटा उसी। इस बाद गोश्त अस वाश हो गया, तैयार हो गया है, तो हूँ अस इसी प्याजा बिच बासा। तकी सकने हूँ अस इसी प्याज बिच बाने, प्याज अस मेल्ट होने पर गए, तो नाल ही अस गोश्त ऐड कर सा। अग अस तेज रखी है, गैस आई करी छोड़ा है, तो नाल ही अस गोश्त ऐड करी छोड़ा अंडे। अस हूं मिक्स कर लगे हैं गोश्त की प्याज बिच, तकी सकने हो। अस नाल ही दालचीनी बिच बासा, तकी सकने 2 सकड़े निके अस दालचीनी नहीं पाई छोड़े, तो नाल ही बड़ी इलाची अस पाई छोड़ी है, 2 बड़िया इलाचियां बिच पाई छोड़ी। अंत त्रै अस सब्ज इलाचियां बासा, तकी सकने 3 सब्ज इलाचियां भी नाल पाई छोड़िया। तो इस तू बाद अस इन्नी मिक्स करी और उपर ढकना देसा थोड़ी देर से। अस गोश्त ने कलर चेंज हो जाती, तो फिर नैक्सट स्टैप दसा तुम्हें थोड़ी देर अस रख सा इन्हें कि हूँ अस तकरीबन 5 मिनट हो गए ना गोश्त बाए हैं। तकी सकने मसाले ना जी स्मेल है वह निकली आई है गोश्त बिच, तकी गोश्त अस वाइट हो गया है। तो हूँ अस गर्म पानी केटल ने गर्म किए वे वह भी ऐड कर सा। तो इस बाद अस नैक्सट स्टैप दसा तुम्हें हूँ अस केटल में गर्म पानी ऐड करी छोड़े हांडी बिच, तकी सकने ताकि गोश्त गले। हूँ अस हांडी बिच पानी बाई छोड़े है, तो नाल ही अस ढकना देई छोड़ सा, अग स्लो रख सा। तो अस बसार जेड़े ना एंड पर पासा, तकरीबन अद्धा घंटा पहले अस बसार पासा। हर बंदे ना अपना स्टाइल होना बसार पाने ना, कुछ बंदे पहले बसार पाई छोड़ने, लेकिन उसकी वजह यह होनी है कि हांडी काली हो जानी है, गोश्त ने कलर चेंज हो जाना, काला नजर अच्छा पहले बसार सरी जाने। तो अस जल्द ना अद्धा घंटा
ਬਾਸਾਂ ਤੇ ਅਸਾਂ ਫਿਰ ਤੁਸੀਂ ਦੱਸਾਂ ਗੋਸ਼ਤਾਂ ਨੇ ਕਲਰ ਕੀਆ ਜਾ ਉਸੀ ਨਾਲ ਪ੍ਰੋਪਰ ਨਾਈਸ ਵੀ ਨਜ਼ਰ ਤੱਕਣੇ ਵਿੱਚ ਲੁੱਕ ਨਾਈਸ ਸੀ ਤੇ ਜ਼ਾਇਕਾ ਵੀ ਨਾਈਸ ਬਣ ਸੀ ਅਸਾਂ ਅੰਡੀ ਰੱਖੇ ਆ ਗੋਸ਼ਤ ਬਾਏ ਤਕਰੀਬਨ 70% ਅਸਾਂ ਗੋਸ਼ਤ ਗਲੀ ਗਿਆ ਅਸਾਂ ਰੱਖੀ ਵੀ ਸੀ ਅੰਡੀ ਗੋਸ਼ਤ ਉਬਾਲੇ ਤੇ ਰੱਖਿਆ ਸੀ 70% ਅਸਾਂ ਗੋਸ਼ਤ ਉਬਾਲਣ ਗਿਆ ਤਾਂ ਹੁਣ ਅਸਾਂ ਮਸਾਲੇ ਪਾਸਾਂ ਤੇ ਮਸਾਲਿਆਂ ਨਾਲ ਤੁਸੀਂ ਵਿਊ ਕਰਾਉਣੇ ਆ ਅੱਗ ਅਸਾਂ ਸਲੋ ਰੱਖੀ ਹੈ ਤੇ ਹੁਣ ਅਸੀਂ ਮਸਾਲੇ ਐਡ ਕਰਨੇ ਆ ਇਹ ਚਮਚ ਬਸਾਰਾ ਨਹੀਂ ਪਾਈ ਅਸਾਂ ਤੇ 2 ਚਮਚਾਂ ਟੋਟਲ ਅਸਾਂ 2 ਚਮਚਾਂ ਬਸਾਰਾ ਨਹੀਂ ਐਡ ਕਰੀ ਛੁੱਟੀਆਂ ਅੰਡੀ ਵਿੱਚ ਨਾਲ ਹੀ ਹਲਦੀ ਅਸਾਂ ਅੱਧੀ ਚਮਚ ਐਡ ਕਰ ਸਾਂ ਤਾਂ ਕੀ ਸਕਦੇ ਅੱਧੀ ਚਮਚ ਅਸਾਂ ਹਲਦੀ ਪਾਈ ਛੋੜੀ ਹੈ ਹੁਣ ਅਸਾਂ ਜਿੰਜਰ ਪਾਊਡਰ ਪਾਉਂਦੇ ਹਾਂ ਤਕਰੀਬਨ ਤੱਕੀ ਸਕਦੇ ਹੋ ਅੱਧੀ ਚਮਚ ਤਾਂ ਆਲੂ ਘੱਟ ਅਸਾਂ ਜਿੰਜਰ ਪਾਊਡਰ ਪਾਈ ਛੁੜਿਆ ਹੋਇਆ ਅੰਡੀ ਵਿੱਚ ਇਸ ਤੋਂ ਬਾਅਦ ਕਾਲੀਆਂ ਮਿਰਚਾਂ ਥੋੜ੍ਹੀਆਂ ਸਰ ਬਸ ਅਸਾਂ ਤੱਕੀ ਸਕਦੇ ਹੋ ਅੱਧੀ ਚਮਚ ਤੋਂ ਘੱਟ ਕਾਲੀਆਂ ਮਿਰਚਾਂ ਪਾਈ ਛੁੜੀਆਂ ਤੇ ਨੈਕਸਟ ਅਸਾਂ ਸੁੱਕਾ ਧਨੀਆ ਪਾਊਡਰ ਜਿਹੜਾ ਪਿੱਠੇ ਆ ਉਹ ਅਸਾਂ ਐਡ ਕਰਨੇ ਹਾਂ ਸੁੱਕਾ ਧਨੀਆ ਅੱਧੀ ਚਮਚ 1 ਚਮਚ ਅਸੀਂ ਵਾਹੀ ਛੋੜੀ ਹੈ ਅੰਡੇ ਵਿੱਚ ਤਾਂ ਨਾਲ ਹੀ ਅਸੀਂ ਮਿਕਸ ਕਰਨੀ ਆ ਮਸਾਲੇ ਅਸੀਂ ਵਾਹੀ ਛੋੜੇ ਤਾਂ ਹੁਣ ਅਸਾਂ ਥੋੜ੍ਹਾ ਟਾਈਮ ਵਧਾਇਆ ਹੋਰ ਅਸਾਂ ਉਬਾਲ ਸਾਂ ਕੋਈ ਸੀ ਮਸਾਲੇ ਅਸਾਂ ਮਿਕਸ ਕਰੀ ਛੜੇ ਹੁਣ ਅਸਾਂ ਥੋੜ੍ਹੀ ਦੇਰ ਹੋਰ ਗਲਣ ਦੇ ਸਾਂ ਕੋਈ ਸੀ ਅੰਡੀ ਤਿਆਰ ਹੋਵੇ ਫਿਰ ਤੁਸੀਂ ਅਸਾਂ ਇਸ ਲਈ ਸੁਬਹ ਦਾ ਟਾਈਮ ਹੈ ਬਾਰਿਸ਼ ਹੋਣੀ ਹੈ ਬਾਹਰ ਅਸਾਂ ਤੁਸੀਂ ਬਾਹਰਾਂ ਨੂੰ ਵਿਊ ਕਰਾਈ ਜਾਂਦੇ ਹੋ ਕਿ ਬਾਰਿਸ਼ ਵੈਦਰ ਹੈ ਮਸਾਲੇ ਅਸਾਂ ਬਾਈ ਛੇਰੇ ਵੇ ਤਾਂ ਹੁਣ ਐਂਡ ਪਰ ਅਸਾਂ ਤੱਕੀ ਸਕਦੇ ਹੋ ਗ੍ਰੀਨ ਮਿਰਚਾਂ ਸਬਜ਼ ਅਸਾਂ 3 ਐਡ ਕਰਨੇ ਆ ਇਕੱਠੀ ਹੈ 3 ਮਿਰਚਾਂ ਸਬਜ਼ਾਂ 3 ਮਿਰਚਾਂ ਅਸਾਂ ਡੀਚ ਬਾਈ ਛੁਰੀਆਂ ਤੱਕੀ ਸਕਦੇ ਹੋ ਮਾਸ਼ਾਅੱਲਾ ਨਾਈਸ ਸਮੈਲ ਅਸੀਂ ਆਂਡੀ ਦੀ ਮਸਾਲਿਆਂ ਨੇ ਆਪਣੀ ਸਮੈਲ ਹੈ ਆਂਡੀ ਅਸਾਂ ਨੇ ਤਿਆਰ ਹੋਣ ਲੱਗੀ ਹੋਈ ਹੈ ਅਤੇ ਮਾਸ਼ਾਅੱਲਾ ਕਾਫੀ ਨਾਈਸ ਲੁੱਕ ਨਜ਼ਰ ਅਸੀਂ ਹੈ ਐਂਡ ਪਰ ਬਸਾਰ ਬਾਨੇ ਨਾਲ ਤੱਕੀ ਸਕਦੇ ਹੋ ਆਂਡੀ ਨਾਲ ਲੁੱਕ ਤੱਕੀ ਸਕਦੇ ਹੋ ਕਿ ਕਲਰ ਕਿਸ ਤਰ੍ਹਾਂ ਦੀ ਆਂਡੀ ਵਿੱਚ ਆਇਆ ਹੋਇਆ ਕਿ ਅਗਰ ਅਸਾਂ ਪਹਿਲੇ ਬਸਾਰ ਪਾਈ ਛੁੜੇ ਤਾਂ ਅਸਾਂ ਨੇ ਆਂਡੀ ਨਾਲ ਇਹ ਕਲਰ ਨਹੀਂ ਸੀ ਅੱਛਣਾ ਡਾਰਕ ਅੱਛਾ ਹੈ ਤਾਂ ਹੁਣ ਤੱਕੀ ਸਕਦੇ ਹੋ ਕਿਤੇ ਨਾਈਸ ਆਂਡੀ ਨਜ਼ਰ ਅੱਛਣੀ ਹੈ ਹੁਣ ਅਸਾਂ ਨੇ ਆਂਡੀ ਤਿਆਰ ਹੋਣੇ ਪਰ ਗਈ ਵੀ ਹੈ ਤਾਂ ਹੁਣ ਅਸਾਂ ਇਹ ਬੁਲਟ ਮਿਰਚਾਂ ਅੰਦਰੋਂ ਸਲਾਈਸ ਕੀਤੀਆਂ ਤਾਂ ਇਹ 3 ਬੁਲਟ ਮਿਰਚਾਂ ਅਸਾਂ ਐਡ ਕਰ ਸਾਂ ਬੁਲਟ ਮਿਰਚਾਂ ਅਸਾਂ ਪ੍ਰੋਪਰ ਸਲਾਈਸ ਕੀਤੀਆਂ ਤੱਕੀ ਸਕਦੇ ਹੋ ਅਸਾਂ 3 ਬੁਲਟ ਮਿਰਚਾਂ ਪਾਈ ਛੁੜੀਆਂ ਬੁਲਟ ਮਿਰਚਾਂ ਤੋਂ ਬਾਅਦ ਅਸਾਂ ਹੁਣ ਗਰਮ ਮਸਾਲਾ ਆਂਡੀ ਵਿੱਚ ਪਾ ਸਕਦੇ ਕੀ ਸਕਦੇ ਹਾਂ ਅਸਾਂ ਗਰਮ ਮਸਾਲਾ ਆਂਡੀ ਵਿੱਚ ਪਾਉਂਦੇ ਹਾਂ ਅੱਧੀ ਚਮਚ ਦਾ ਆਲੂ ਘੱਟ ਅਸਾਂ ਗਰਮ ਮਸਾਲਾ ਪਾਈ ਛੁੜਿਆ ਆਂਡੀ ਵਿੱਚ ਅਤੇ ਨਾਲ ਹੀ ਅਸਾਂ ਮਿਕਸ ਕਰੀ ਛੋੜ ਸਾਂ ਮਸਾਲੇ ਤੋਂ ਬਾਅਦ ਅਸਾਂ ਹੁਣ ਫਰੈਸ਼ ਧਨੀਆ ਕੱਠੀ ਹੈ ਰੱਖਿਆ ਹੋਇਆ ਇਹ ਐਡ ਕਰਨੇ ਆ ਆਂਡੀ ਵੀ ਤੱਕੀ ਸਕਦੇ ਹੋ ਮਾਸ਼ਾਅੱਲਾ ਨਾਈਸ ਕੱਟੇ ਆ ਤਾਂ ਹੁਣ ਅਸਾਂ ਫਰੈਸ਼ ਧਨੀਆ ਐਡ ਕਰੀ ਛੱਡਿਆ ਆਂਡੀ ਜੀ ਹੁਣ ਅਸਾਂ ਨੀ ਆਂਡੀ ਚ ਫਾਈਨਲ ਲੁੱਕ ਆਈ ਗਈ ਹੈ ਹੁਣ ਤੁਸੀਂ ਵਿਊ ਕਰੀ ਸਕਦੇ ਹੋ ਮਾਸ਼ਾਅੱਲਾ ਨਾਈਸ ਆਂਡੀ ਬਣਤੀ ਹੈ ਗੋਸ਼ਤ ਪ੍ਰੋਪਰ ਗਲੀ ਗਿਆ ਹੋਇਆ ਤੇ ਫਾਈਨਲ ਲੁੱਕ ਤੱਕੀ ਸਕਦੇ ਕਿ ਕਿਸ ਗੋਸ਼ਤ ਨਹੀਂ ਬਣਤੀ ਹੈ ਮਾਸ਼ਾਅੱਲਾ ਨਾਈਸ ਆਂਡੀ ਬਣਤੀ ਹੈ ਹੁਣ ਅਸਾਂ ਡਿਸ਼ ਆਊਟ ਕੀਤੀ ਹੈ ਤੁਸੀਂ ਵਿਊ ਕਰਾਉਣੇ ਤੇ ਕਿਉਂਕਿ ਇਸ ਲਈ ਰੋਜ਼ਾ ਅਸਾਂ ਇਸ ਲਈ ਤਾਂ ਨਾ ਟੇਸਟ ਕਰੀ ਸਕਦੇ ਇਨਸ਼ਾਅੱਲਾ ਨਾਈਟ ਟਾਈਮ ਜਿਹੜਾ ਰੋਜ਼ਾ ਖੁਲਸੀ ਦਾ ਤੁਸੀਂ ਟੇਸਟ ਕਰਾ ਕੇ ਤੇ ਵਿਊ ਕਰਾ ਸਾਂ ਕਿ ਕਿਸ ਆਂਡੀ ਬਣਤੀ ਹੈ ਮਾਸ਼ਾਅੱਲਾ ਨਾਈਸ
proper nice and even tea and I smell them Saliani proper ghost gali ki ya takki sakne ho hun to sama takki sakne ho ke asan meat tandi taiyar ho gayi hai to the final view karo ta is baar taste kar sakne ਸਾਂ ਦੀ ਜਾ ਸੁਬਾ ਮਲਾਈ ਜੀ ਤਾਂ ਹੁਣ ਮੈਂ ਕੰਮਾਂ ਤੋਂ ਆਇਆ ਮੈਂ ਚਲੋ ਤੁਸੀਂ ਟੈਸਟ ਦਾ ਹੀ ਫਾਈਨਲ ਰਿਵਿਊ ਕਰਾਈ ਜਾਂ ਅੱਜ ਦਾ ਮਸਾਲਾ ਅੰਦੀ ਕੰਮ ਦਾ ਇਸ ਵੰ ਕੀ ਹੈ ਸਹੀ ਪ੍ਰੋਪਰ ਗਲਿਆ ਗੋਸ਼ਤ ਹੈ ਮਾਸ਼ਾਅੱਲਾ ਨਾਈਸ ਅੰਡੀ ਬਣਤੀ ਹੈ ਮੈਂ ਆਪਣੀ ਵਾਈਫ ਨੂੰ ਥੈਂਕ ਯੂ ਵਰਨਾ ਕਿ ਮੀਟ ਅੰਡੀ ਬਣਾਈ ਹੈ ਮੀਟ ਅੰਡੀ ਅੱਜ ਰਸਮੀ ਸੀ ਅਸਾਂ ਵਲੋਗ ਅਗਰ ਤੁਸੀਂ ਪਸੰਦ ਅੱਛਾ ਪਲੀਜ਼ ਲਾਈਕ ਔਰ ਸ਼ੇਅਰ